किसान मोर्चे च किसान जथेबंदियां एक पासे ते दीप सिद्धू ते लखा सिधाणा एक पासे। जिवें कि तुसीं सारे जानदे हो कि केंद्र दे पास किते तीन खेती कानूनां नूं लै के अज देश दा लखा किसाना दिल्ली बॉर्डर ते डटिया होया है अते कई किसान अपनी जान भी गवा चुके हन। हालांकि किसानां दे समर्थन च देश विदेश तों लखा जनता भी अपनी आवाज बुलंद कर रही है। आज ये प्रदर्शन सिर्फ एक देश एक सूबे का नहीं बल्कि पूरी दुनिया का बन गया है। केंद्र सरकार तो इन्हां खेती कानूनों नूं वापस लैण की मंग किसान जथेबंदियां लगातार कर रही हैं। गल करिए तां हुण तक किसानां अते केंद्र सरकार दे नुमाइंदियां विचाले मुलाकात दे 6 गेड़ पूरे हो चुके हैं, पर इन्हां मीटिंगां च कोई स्पष्ट नतीजा सामने निकल के नहीं आया है। दस दईए हुण तक 30 जथेबंदियां दे आगू किसानां दे नुमाइंदियां नाल मीटिंग करदे रहे हन। पिछली मीटिंग जो कि 30 दसंबर नूं हो रही सी, अजिहा लग रहा सी कि सरकार किसानां दीआं मंगां मन लेगी, पर केंद्र सरकार दी अगुवाई वाले दो मंत्री खेतीबाड़ी मंत्री नरिंदर सिंह तोमर ते वणज मंत्री पीयूष गोयल वालों किसानां दे दो मुद्दे MSP ते पराली साड़न लई किसानां ते लाए जाण वाले जुर्माने नूं माफ करन ते केंद्र सरकार दे मंत्रियां ने सहमति तां दे दित्ती है, पर इसका कोई लिखित विवरण नहीं दिता है। तुहानूं दस दईए कि पिछली 30 दसंबर नूं होई मीटिंग च पंजाब अकाली दल दी साबका विधानसभा मैंबर हरसिमरत कौर बादल दा उस समय ट्वीट आया जदों किसान जथेबंदियां ते सरकार दे नुमाइंदियां विचाले गलबात दा 6वां गेट सी। उन्हां किसानां नूं ट्वीट कर सुचेत किया कि जे तुसीं सफल फैसला चाहुंदे हो तां सरकार दे नुमाइंदियां नाल नहीं सगों सीधे तौर ते केंद्र दी मोदी सरकार नाल बैठक करो तां जो एक निर्धारित फैसला सामने निकल के आ सके। नाल ही पंजाब कांग्रेस प्रधान सुनील जाखड़ ने भी किसानां नूं ट्वीट कर सीधे मोदी सरकार नाल गल करन दी नसीहत दित्ती। उन्हां कहा कि जे तुसीं एक सफल फैसला चाहते हो तो सीधा मोदी सरकार नाल गल करो, वरना फैसला अध विचाले ही रहेगा। उत्थे किसानां दी हक दी लड़ाई च कई कलाकार गायक अपनी आवाज बुलंद कर रहे हैं, जिन्हां विचों इक हन दीप सिद्धू। दीप सिद्धू जदों दा किसान मोर्चा शुरू होया है अपने फेसबुक पेज ते लाइव हुंदे रहे हैं, अते हुण दीप सिद्धू लाइव हो के किसान संगठनां ते सवाल चुक रहे हैं। आओ जानते हैं किसान संगठनों बारे, किसान जथेबंदियों बारे उन्हां दी की है सोच, वो की सोचते हैं। दीप सिद्धू ने लाइव होके कहा कि केंद्रीय मंत्री पीयूष गोयल ने पिछली मीटिंग च कहा कि सो गल ये है भी मैं बार बार ये गल करता रहना भी एक तो सोशल इवेंट्स नू डीकोडीफाई करने की जिहड़ी समर्था ये आपदे आप च लैके आओ। पोलीटिकल अवेयरनैस इस टाइम साडे लई बड़ी जरूरी आ। पोलीटिकल अवेयरनैस इस मोर्चे ने इस संघर्ष ने कल्ले पंजाब नू नहीं इस पूरे खिते नू दित्ती आ। सो उस पोलीटिकल अवेयरनैस नू सानू यूज करना चाहिदा, उस पोलीटिकल अवेयरनैस दे संदर्भ च गल्लां नू देखना चाहिदा। अगली गल आ, एक होर कहावत आ जिहनू कहिंदे आ भी रीड बिटवीन द लाइनस। जिहड़ा रीड बिटवीन द लाइनस वाली कहावत आ ना, उहनू भी समझण दी कोशिश करिए। गल ओह ना समझी जावे जो कही जा रही आ, गल ओह समझी जावे जो उहदे विच कही नहीं गई, जिहनू कहिंदे आ असीं इंप्लाइड। हुण इह गल आपां क्यों कर रहे आ, बड़ी इंपॉर्टेंट जिहड़ी इक गल नू समझणा भी रीड बिटवीन द लाइनस। पिछले दिनी जदों मीटिंग हुई 30 दसंबर की मीटिंग हुई साढ़े जथेबंदियों के आगू सरकार नाल मीटिंग करके आए, उहदी एक जानकारी साढ़े तक पहुंची तो बड़ी मैं भी हुणे देखी आ, जिथे पीयूष गोयल जिहड़े कि उन्होंने रेलवे मंत्री आ ਉਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਗੱਲ ਕਰਦੇ ਇਹ ਗੱਲ ਕਹਿ ਰਹੇ ਆ ਵੀ ਸਾਨੂੰ ਪਤਾ ਤੁਹਾਡੀ 40 ਬੰਦਿਆਂ ਦੀ ਸਾਡੇ ਕੋਲੇ ਲਿਸਟ ਹੈਗੀ ਆ, ਤੁਸੀਂ ਸਾਡੇ ਮੂੰਹ ਨਾ ਖੁਲਾਓ ਹੋਈ ਆ। ਸੋ ਜੇ ਇੱਕ ਸਰਕਾਰ ਦਾ ਮੰਤਰੀ ਇਹ ਗੱਲ ਕਹਿ ਰਿਹਾ ਵੀ ਸਾਡੇ ਕੋਲੇ ਲਿਸਟ ਆ 40 ਬੰਦਿਆਂ ਦੀ, ਸਾਡੇ ਮੂੰਹ ਨਾ ਖੁਲਾਓ, ਤਾਂ ਬਹੁਤ ਸੀਰੀਅਸ ਐਲੀਗੇਸ਼ਨ ਆ। ਹੁਣ ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਇਹ ਗੱਲ ਜਦੋਂ ਉਸ ਮੰਤਰੀ ਤੋਂ ਸੁਣ ਰਹੇ ਸੀ ਪਹਿਲਾਂ ਤਾਂ ਤੁਹਾਨੂੰ ਉੱਥੇ ਹੀ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਸੀ। ਅਗਲੀ ਗੱਲ ਆ 30 ਰਿਪ੍ਰੈਜ਼ੈਂਟੇਟਿਵ ਆ ਅਤੇ ਕਿਹੜੇ 40 ਬੰਦਿਆਂ ਦੀ ਲਿਸਟ ਉਹ ਲਈ ਬੈਠੇ ਆ ਅਤੇ ਉਹਨਾਂ 40 ਬੰਦਿਆਂ ਨੇ ਕੀਤਾ ਕੀ ਆ। ਕਿਤੇ ਇਹ ਨਾ ਹੋਵੇ
ਥੋੜੀਆਂ ਕਿਸੇ ਕਮਜ਼ੋਰੀਆਂ ਦਾ ਫਾਇਦਾ, ਕੋਈ ਵੀ ਕਮਜ਼ੋਰੀ ਦਾ ਫਾਇਦਾ ਸਰਕਾਰ ਉਠਾ ਜੇ ਅਤੇ ਇਸ ਸੰਘਰਸ਼ ਦੀ ਜਿਹੜੀ ਜਿਹੜੀ ਜਿੱਤ ਦਾ ਸਾਡੇ ਅੰਦਰ ਜਜ਼ਬਾ ਆ, ਅਸੀਂ ਅਰਦਾਸ ਕਰਦੇ ਹਾਂ ਵੀ ਇੱਥੇ ਸਾਡੀ ਮੋਰਚੇ 'ਚੋਂ ਜਿੱਤ ਹੋਵੇ, ਉਸ ਗੱਲ 'ਚ ਅਸੀਂ ਕਿਤੇ ਖਾਤਾ ਖਾ ਜਾਈਏ। ਸੋ ਸਟੇਕਸ ਆ ਜਿਹੜੇ ਉਹ ਬਹੁਤ ਹਾਈ ਆ, ਸਟੇਕਸ ਇੰਨੇ ਹਾਈ ਆ ਵੀ ਇੱਕ ਇੱਕ ਗੱਲ ਵਾਚੀ ਜਾ ਰਹੀ ਆ, ਇੱਕ ਇੱਕ ਗੱਲ ਦੇਖੀ ਜਾ ਰਹੀ ਆ। ਅਸੀਂ ਸਟੇਜ ਤੋਂ ਜਾ ਕੇ ਬੋਲੀਏ ਨਾ ਬੋਲੀਏ ਬਹੁਤ ਵੱਡਾ ਮਸਲਾ ਨਹੀਂ ਆ, ਸਟੇਜ 'ਤੇ ਬੋਲਣਾ ਕੋਈ ਮਕਸਦ ਨਹੀਂ ਆ। ਗੱਲ ਇਹ ਆ ਵੀ ਅਸੀਂ ਤੁਹਾਨੂੰ ਬੈਠੇ ਹੋਏ ਦੇਖ ਰਹੇ ਹਾਂ, ਤੁਹਾਡਾ ਇੱਕ ਇੱਕ ਮੂਵ ਦੇਖ ਰਹੇ ਹਾਂ। ਅਸੀਂ ਦੋ ਮੰਗਾਂ ਤਾਂ ਮਨਾ ਆਏ ਹਾਂ, ਸਰਕਾਰ ਦੋ ਮੰਗਾਂ ਮੰਨ ਗਈ ਆ। ਹੁਣ ਸਰਕਾਰ ਨੂੰ ਵੀ ਅਸੀਂ ਜਾਣਦੇ ਹਾਂ ਉਹ ਕਿੰਨੀ ਸ਼ਾਤਰ ਆ, ਅਸੀਂ ਇਹ ਵੀ ਜਾਣਦੇ ਹਾਂ ਔਰ ਮੰਗਾਂ ਮੰਨ ਕੇ ਉਹਨਾਂ ਨੂੰ ਮੁੱਕਰਨਾ ਵੀ ਆਉਂਦਾ। ਜੇ ਤੁਸੀਂ ਇਸ ਵਰਬਲ ਕਮਿਟਮੈਂਟ 'ਤੇ ਆ ਕੇ ਇਹ ਗੱਲ ਰੱਖਦੇ ਹੋ, ਔਰ ਸਰਕਾਰ ਨੇ ਕਿਤੇ ਵੀ ਇਹ ਗੱਲ ਜਾ ਕੇ ਵੀ ਸਾਨੂੰ ਰਿਟਨ 'ਚ ਨਹੀਂ ਦੱਸੀ ਜਾਂ ਕਹੀ ਜਾਂ ਦਿਖਾਈ ਵੀ ਆਹ ਲਓ ਤੁਹਾਨੂੰ ਰਿਟਨ 'ਚ ਦਿੰਦੇ ਹਾਂ ਤੁਹਾਡੀਆਂ ਦੋ ਮੰਗਾਂ ਮੰਨ ਲਈਆਂ। ਇਹ ਮੰਗਾਂ ਤਾਂ ਸਾਡੀਆਂ ਪੰਜਾਬ ਬੈਠੇ ਵੀ ਮੰਨਦੇ ਸੀ। ਠੀਕ ਆ, ਇੱਕ ਤਾਂ ਪ੍ਰੈਸ਼ਰ ਪੁਆਇੰਟ ਕ੍ਰੀਏਟ ਕਰਨਾ ਹੁੰਦਾ ਉਸ ਪ੍ਰੋਗਰਾਮ ਨੇ, ਪਰ ਨਾਲ ਨਾਲ ਉਹੋ ਜਿਹੇ ਪ੍ਰੋਗਰਾਮ ਵੀ ਦਿੱਤੇ ਜਾ ਸਕਦੇ ਆ ਜਿਹੜੇ ਪ੍ਰੋਗਰਾਮ ਇੱਥੇ ਪੋਲੀਟੀਕਲ ਅਵੇਅਰਨੈਸ ਪੈਦਾ ਕਰ ਸਕਦੇ ਆ। ਸਾਡਾ ਨੈਰੇਟਿਵ ਕੀ ਆ, ਉਹ ਨੈਰੇਟਿਵ ਦੁਨੀਆ ਤੱਕ ਪਹੁੰਚ ਸਕਦਾ, ਉਹ ਅਵੇਅਰਨੈਸ ਪੈਦਾ ਕੀਤੀ ਜਾ ਸਕਦੀ ਆ। ਸੋ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਆ, ਅਸੀਂ ਤੁਹਾਡੀ ਅਗਵਾਹੀ 'ਚ ਚੱਲ ਰਹੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਅਸੀਂ ਤੁਹਾਨੂੰ ਜਾਂ ਜੋ ਜੋ ਵਰਤਾਰੇ ਚੱਲ ਰਹੇ ਆ, ਜਿਸ ਤਰ੍ਹਾਂ ਦੀਆਂ ਮੀਟਿੰਗਸ ਹੋ ਰਹੀਆਂ ਜਾਂ ਆਊਟਕਮ ਆ ਉਹਨੂੰ ਦੇਖ ਨਹੀਂ ਰਹੇ। ਸੋ ਇੱਕ ਵਾਰੀ ਫਿਰ ਮੇਰੀ ਬੇਨਤੀ ਇਹ ਆ ਵੀ ਅਸੀਂ ਟਰਾਂਸਪੇਰੈਂਸੀ ਪਾਰਦਰਸ਼ਤਾ ਨੂੰ ਲੈ ਕੇ ਆਈਏ, ਮੀਟਿੰਗ ਨੂੰ ਜਨਤਕ ਕਰੋ। ਐਂਡ ਅਗਲੀ ਗੱਲ ਆ ਜਿਹੜੀ ਵੀ ਅਸੀਂ ਟੀਮ ਵਰਕ ਬਣਾ ਕੇ ਚੱਲੀਏ, ਟੀਮ ਵਰਕ ਤੋਂ ਬਿਨਾਂ ਕਿਤੇ ਨਾ ਕਿਤੇ ਖਾਤਾ ਖਾ ਸਕਦੇ ਹਾਂ। ਸੋ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ, ਬਹੁਤ ਸਾਰਾ ਪਿਆਰ ਤੇ ਸਤਿਕਾਰ, ਸਤਿ ਸ੍ਰੀ ਅਕਾਲ ਜੀ। ਉੱਥੇ ਕਿਸਾਨਾਂ ਦੇ ਸਮਰਥਨ 'ਚ ਗੈਂਗਸਟਰ ਲੱਖਾ ਸਿਧਾਣਾ ਵੀ ਖੁੱਲ੍ਹ ਕੇ ਬਾਦਲ 'ਤੇ ਵਰੇ ਹਨ। ਆਓ ਜਾਣਦੇ ਹਾਂ ਕਿ ਕੀ ਸੁਨੇਹਾ ਦੇਣਾ ਚਾਹੁੰਦੇ ਹਨ ਇਸ ਵੀਡੀਓ ਰਾਹੀਂ ਲੱਖਾ ਸਿਧਾਣਾ ਕਿਸਾਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਮਸਲੇ ਜਿਹੜੇ ਦੋ ਤਿੰਨ ਹੈ ਅਤੇ ਮਸਲੇ ਬੜੇ ਸੰਜੀਦਾ ਨੇ, ਗੰਭੀਰ ਨੇ, ਜਿਨ੍ਹਾਂ ਦੇ ਉੱਤੇ ਆਪਾਂ ਅੱਜ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਮਸਲਾ ਉਹ ਇਹ ਹੈ ਕਿ ਸ਼ਹੀਦੀ ਜੋੜ ਮੇਲ ਦੇ ਉੱਤੇ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ ਤਾਂ ਉਹਨਾਂ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਫਤਿਹਗੜ੍ਹ ਸਾਹਿਬ ਆਉਂਦੇ ਨੇ ਅਤੇ ਉਹਨਾਂ ਦਾ ਵਿਰੋਧ ਹੁੰਦਾ। ਉੱਥੇ ਜਿਹੜੇ ਲੋਕ ਨੇ ਨਤਮਸਤਕ ਹੋਣ ਆਏ ਨੇ, ਉੱਥੇ ਜਿਹੜੇ ਨੌਜਵਾਨ ਨੇ ਉਹ ਸੁਖਬੀਰ ਬਾਦਲ ਦਾ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਦੇ ਨੇ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਉਹ ਨੌਜਵਾਨ ਨੇ, ਵੱਖ ਵੱਖ ਪਿੰਡਾਂ ਦੇ ਉਹ ਨੌਜਵਾਨ ਨੇ, ਉਹਨਾਂ ਦੇ ਉੱਥੇ ਲੰਗਰ ਲਾਏ ਹੁੰਦੇ ਨੇ। ਜਦੋਂ ਹੀ ਕੋਲ ਦੀ ਸੁਖਬੀਰ ਲੰਘਦਾ ਅਤੇ ਉੱਥੋਂ ਦੀ ਉਹਨਾਂ ਦਾ ਵਿਰੋਧ ਹੁੰਦਾ। ਪਰ ਉਦੋਂ ਬਾਅਦ ਜਿਹੜੀ ਗੁੰਡਾਗਰਦੀ ਅਤੇ ਬਾਦਲ ਦਲ ਉੱਤਰਦਾ, ਇਹਨਾਂ ਦਾ ਪ੍ਰਧਾਨ ਹੈ ਇੱਕ ਗੁਰਜੀਤ ਸਿੰਘ ਚੀਮਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ, ਉਹ ਉਦੋਂ ਬਾਅਦ ਵਿਰੋਧ ਕਰਨ ਤੋਂ ਬਾਅਦ ਆਪਣੇ ਗੁੰਡੇ ਲੈ ਕੇ ਨਾਲ ਉੱਥੇ 35-40 ਜਾਣੇ ਉਹਨਾਂ ਮੁੰਡਿਆਂ ਦੇ ਕੋਲ ਆਉਂਦਾ, ਲੰਗਰ ਜਿੱਥੇ ਲਾਇਆ ਹੁੰਦਾ ਉੱਥੇ ਉਹਨਾਂ ਨੂੰ ਬੁਰਾ ਭਲਾ ਬੋਲਦਾ, ਉੱਥੇ ਤਕਰਾਰ ਹੁੰਦੀ ਹੈ। ਉਦੋਂ ਬਾਅਦ ਉਹ ਇੱਕ ਨੌਜਵਾਨ ਨੂੰ ਚੱਕ ਕੇ ਉਹਦੀ ਬੁਰੀ ਤਰ੍ਹਾਂ ਜਿਹੜੀ ਕੁੱਟਮਾਰ ਕਰਦੇ ਹੈ ਅਤੇ ਕੁੱਟਮਾਰ ਕਰਕੇ ਉਦੋਂ ਬਾਅਦ ਉਹ ਜਿਹੜਾ ਉਹ ਤੋਂ ਮਾਫ਼ੀ, ਤੁਸੀਂ ਦੇਖੀ ਹੋਣੀ ਹੈ ਵੀਡੀਓ, ਇੱਕ ਸਾਰਿਆਂ ਨੇ ਆਈ ਹੈ ਕਿ ਉਹ ਤੋਂ ਮਾਫ਼ੀ ਇੱਕ ਨੌਜਵਾਨ ਮੰਗ ਰਿਹਾ, ਗੁਰਸਿੱਖ ਨੌਜਵਾਨ ਹੈ, ਕਿ ਮੈਥੋਂ ਸੁਖਬੀਰ ਬਾਦਲ ਦਾ ਜੇ ਮੈਂ ਵਿਰੋਧ ਕਰਦਾ ਤਾਂ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦਿੱਤਾ ਜਾਵੇ। ਸੋ ਇੱਕ ਤਾਂ ਗੱਲ ਯਾਰ ਦੇਖੋ ਕਿ ਲੋਕਤੰਤਰ ਦੇ ਵਿੱਚ ਹਰ ਇੱਕ ਇਨਸਾਨ ਨੂੰ ਅਧਿਕਾਰ ਹੈ ਕਿ ਤੁਹਾਡਾ ਜਿਹੜਾ ਉਹ ਇੱਕ ਤਰੀਕੇ ਨਾਲ ਵਿਰੋਧ ਕਰ ਸਕਦਾ, ਵੀ ਉਹਨਾਂ ਨੇ ਕਾਲੀਆਂ ਝੰਡੀਆਂ ਦਿਖਾਈਆਂ ਨੇ। ਇਹ ਤਾਂ ਲੋਕ ਨੇ ਜਿਹੜੇ, ਮੈਂ ਸਭ ਤੋਂ ਪਹਿਲਾਂ ਜਿੰਨੇ ਵੀ ਅੱਜ ਤੁਸੀਂ ਬਾਦਲਾਂ ਨਾਲ ਜੁੜੇ ਹੋਏ ਹੋ, ਕਾਂਗਰਸ ਨਾਲ ਜੁੜੇ ਹੋਏ ਹੋ, ਮੈਂ ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ। ਸਭ ਤੋਂ ਪਹਿਲਾਂ ਆਪਾਂ ਬਾਦਲਾਂ ਦੀ ਗੱਲ ਕਰ ਲੈਂਦੇ ਹਾਂ ਕਿ ਯਾਰ ਬਾਦਲਾਂ ਨਾਲ ਤੁਸੀਂ, ਠੀਕ ਹੈ ਤੁਹਾਡੇ ਨਿੱਜੀ ਹਿੱਤ ਹੋਣੇ ਨੇ, ਤੁਹਾਨੂੰ ਐਂ ਲੱਗਦਾ ਹੋਣਾ ਕਿ ਯਾਰ ਅਸੀਂ ਜੁੜੇ ਹੋਏ ਹਾਂ, ਇੰਨੇ ਸਮੇਂ ਤੋਂ ਜੁੜੇ ਹੋਏ ਹਾਂ, ਸਾਡੇ ਪਰਿਵਾਰ ਜੁੜੇ ਹੋਏ ਨੇ, ਅਸੀਂ ਕਿਉਂ ਇਹਨਾਂ ਦਾ ਖਹਿੜਾ ਛੱਡ ਗਏ। ਤਾਂ ਮੈਂ ਤੁਹਾਨੂੰ ਅੱਜ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਮੈਨੂੰ ਇੱਕ ਵੀ ਕੰਮ ਬਾਦਲ ਪਰਿਵਾਰ ਦਾ, ਕੈਪਟਨ ਦਾ,
किसी कांग्रसियों का किसी होर का दस दौ कि इन्होंने पंजाब का साड़ी पंजाबीयत का साड़ी कौम का साड़े पंथ का साड़ी मिट्टी धरती का आ भला किया यार सवाए यार इन्हों गलों तो इलावा कि किसी की गली पक्की करती होनी है किसी का असलिया लसंस बनाता होना है किसी की पेंशन लवाती होनी है किसी आटा दाल स्कीम कार च ना पवाता होना है सवाए आ गलों तो जिहड़ियां गलां कि सानू चापलूस बनाउंदियां ने जिहड़ियां गलां सानू भखारी बनाउंदियां ने उन्हां गलां तो इलावा अज तक तुसीं मैनूं इह दस दिओ कि इन्हां ने कोई पंजाब दा भला कीता होवे हर एक हित है जिहड़ा हर एक हक है जिहड़ा पंजाब दा उह इन्हां ने एक एक करके सेंटर नूं बेचे ने सेंटर दी झोली चा के बंदे उन्हां दे पैरां झुके ने सिर्फ अपनियां कुर्सियां दी खातर यार सिर्फ अपनियां वजीरियां दी खातर इन्हां लोकां ने उह किहड़ा हित है उह किहड़ा हक है वह कि अधिकार आ जिहड़ा पंजाब दा इन्हां ने बेचिया नहीं हुण तक यार किहड़ियां गल्लां दे पिछे तुसीं इन्हां दे मगर लग के अज आप दी भरावां नूं आप दे भाईचारे दे लोकां नूं तुसीं भाड़दे फिरदे हो कुटमार करदे फिरदे हो जिहड़े नौजवान आ गुरजीत चीमे वर्गे बंदिआं नाल आ के उत्थे नौजवानां दी कुटमार करके माफ़ियां मंगाउंदे ने कि तुहाडा पंजाब नहीं कि तुसीं इस पंजाब दे पुत्तर नहीं हैगे कि तुहाडी धरती माँ नहीं कि तुहाडियां बोलियां नहीं कि तुहाडे पाणी नहीं कि तुहाडियां आउण वालियां नसलां ने इस धरती ते नहीं रहिणा किहड़े गदारां नाल यार तुरे फिरदे हो किहड़े गदारां नाल जिन्हां ने हमेशा पंजाब दी पिट्ठ छुरा मारिया दगा कमाया कौम दे नाल उन्हां लोकां नाल तुसीं अज आके गुंडा करदियां करके बंदे कुटदे हो आही कानूनां दी गल आही कानूनां दी गल जिहड़ा प्रकाश बादल कहिंदा सीगा कि इहदा कानून किसानां दे हित च ने किसानां दे हक वाले ने आही हरसिमरत बादल जिहड़ी इस कानूनां दी तरफदारी करदी सी कि हाँ कानून तां बहुत लोकां दे फायदे वाले है जदों छित्र पैणे शुरू होए पिंडां च उहदी मार के पलटी दूजे पासे हो गए ਉਹ ਇਹੋ ਜਿਹੇ ਲੋਕ ਨੇ ਸਮੇਂ ਸਮੇਂ ਤੇ ਤੁਹਾਨੂੰ ਇਹਨਾਂ ਲੋਕਾਂ ਨੇ ਮਰਵਾਇਆ 84 ਦੇ ਵਿੱਚ ਕਤਲੇਆਮ ਕਰਾਉਣ ਵਾਲੇ ਇਹ ਲੋਕ ਨੇ ਦਰਬਾਰ ਸਾਹਿਬ ਤੇ ਹਮਲਾ ਕਰਾਉਣ ਵਾਲੇ ਜਿੱਥੇ ਕਾਂਗਰਸ ਜ਼ਿੰਮੇਵਾਰ ਸੀ ਉੱਥੇ ਬਰਾਬਰ ਦੇ ਜ਼ਿੰਮੇਵਾਰ ਇਹ ਲੋਕ ਨੇ ਸਾਡੇ ਕਾਲ ਤਖ਼ਤ ਵਾਏ ਲੋਕ ਨੇ ਸਾਡੇ ਨੌਜਵਾਨ ਮੁੰਡੇ ਮਰਵਾਏ ਆ ਸੈਣੀ ਵਰਗਿਆਂ ਨੇ ਸਾਡੇ ਮੁੰਡੇ ਮਾਰੇ ਇਜ਼ਹਾਰ ਆਲਮ ਵਰਗਿਆਂ ਨੇ ਸਾਡੇ ਮੁੰਡੇ ਚੱਕ ਚੱਕ ਕੇ ਘਰਾਂ ਤੋਂ ਨਜਾਇਜ਼ ਬੇਕਸੂਰ ਮੁੰਡੇ ਸਾਡੇ ਮੋਟਰਾਂ ਤੋਂ ਚੱਕ ਚੱਕ ਕੇ ਮਾਰੇ 20-20 22-22 ਸਾਲ ਦੇ ਮੁਛਪਟ ਨੌਜਵਾਨ ਸਾਡੀਆਂ ਮਾਵਾਂ ਨਾਲ ਸਾਡੀਆਂ ਭੈਣਾਂ ਨਾਲ ਬਲਾਤਕਾਰ ਹੋਏ ਥਾਣਿਆਂ ਦੇ ਵਿੱਚ ਲਿਜਾ ਕੇ ਇੱਕ ਭੈਣ ਨੂੰ ਇੱਕ ਕੁੜੀ ਨੂੰ ਨੰਗੀ ਕਰਕੇ ਉੱਤੇ ਉਹਦੇ ਪਿਓ ਨੂੰ ਉਟਾਇਆ ਗਿਆ ਉੱਤੇ ਉਹਦੇ ਭਰਾ ਨੂੰ ਉਟਾਇਆ ਗਿਆ ਉਹਦੇ ਭਰਾ ਨੂੰ ਉੱਤੇ ਪਾਇਆ ਗਿਆ ਇਹ ਕਿੰਨਾ ਦੀ ਬਦੌਲਤ ਸੀ ਜਿਹੜਾ ਬਾਦਲ ਕਹਿੰਦਾ ਸੀ 97 ਦੀ ਸਰਕਾਰ ਆਉਣ ਤੋਂ ਪਹਿਲਾਂ ਕਿ ਮੇਰੀ ਸਰਕਾਰ ਲਿਆਓ ਮੈਂ ਦੋਸ਼ੀਆਂ ਨੂੰ ਸਜ਼ਾਵਾਂ ਦਵਾਉਂਗਾ ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਕਢਾਊਂਗਾ ਉਹ ਉਹੀ ਦੋਸ਼ੀ ਸੈਣੀ ਵਰਗੇ ਜਹਾਰ ਆਲਮ ਵਰਗੇ ਇਹਨੇ ਟਿਕਟਾਂ ਨਾਲ ਨਮਾਜ਼ੇ ਜਹਾਰ ਆਲਮ ਵਰਗਿਆਂ ਨੂੰ ਟਿਕਟਾਂ ਦਿੱਤੀਆਂ MLA ਵਜ਼ੀਰ ਬਣਾਇਆ ਆ ਸੈਣੀ ਵਰਗਿਆਂ ਨੂੰ DJP ਲਾਉਣ ਵਾਲਾ ਕੌਣ ਹੈ ਬਾਦਲ ਤੁਸੀਂ ਉਹਨਾਂ ਬਾਦਲਾਂ ਦੀ ਅੱਜ ਉਹਨਾਂ ਬਾਦਲਾਂ ਦੀ ਪੁਸਤ ਪਰਾਹੀ ਕਰ ਰਹੇ ਹੋ ਉਹਨਾਂ ਬਾਦਲਾਂ ਨਾਲ ਖੜੇ ਹੋ ਯਾਰ ਇੱਕ ਗੋਹਾ ਸਿੱਟਣ ਆਏ ਬਈ ਪਰਚਾ ਹਾਂ ਦੂਜੀ ਆ ਕੈਪਟਨ ਦੀ ਗੱਲ ਕਰ ਲੈਂਦੇ ਆ ਜਿਹੜਾ ਰੋਜ਼ ਕਦੇ ਟਵੀਟ ਜਾ ਕਰਕੇ ਮੋਮੋ ਠਗਣੀਆਂ ਗੱਲਾਂ ਨੇ ਇਹਨਾਂ ਲੋਕਾਂ ਦੀਆਂ ਦੋਗਲੇ ਚਿਹਰੇ ਨੇ ਦੋਗਲੇ ਕਿਰਦਾਰ ਦੇ ਲੋਕ ਨੇ ਕਦੇ ਮੈਂ ਕਿਸਾਨਾਂ ਨਾਲ ਹੈ ਮੈਂ ਅਸਤੀਫਾ ਦੇ ਦੂੰਗਾ ਮੈਂ ਤੁਹਾਡੇ ਨਾਲ ਦਿੱਲੀ ਚੱਲੂੰਗਾ ਕਿੱਧਰ ਗਿਆ ਕੈਪਟਨ ਕਿੱਥੇ ਕਿਹੜੀਆਂ ਦਿੱਲੀਆਂ ਸਾਡੇ 53 ਇਨਸਾਨਾਂ ਦੀਆਂ ਜਾਨਾਂ ਜਾ ਚੁੱਕੀਆਂ ਨੇ ਕੈਪਟਨ 53 ਇਨਸਾਨਾਂ ਦੀਆਂ ਕਪਤਾਨ ਸਾਹਿਬ 53 ਇਨਸਾਨਾਂ ਦੀਆਂ ਉਹਦਾ ਜ਼ਿੰਮੇਵਾਰ ਕੋਈ ਨਹੀਂ ਕੀ ਮੋਦੀ ਦੇ 306 ਦਾ ਪਰਚਾ ਨਹੀਂ ਬਣਦਾ ਕੀ ਸ਼ਾਹ ਦੇ 306 ਦਾ ਪਰਚਾ ਨਹੀਂ ਬਣਦਾ ਕੀ ਪ੍ਰਸ਼ਾਸਨ ਦੇ 306 ਦਾ ਪਰਚਾ ਨਹੀਂ ਬਣਦਾ ਕੀ ਕਿਹਦੀ ਬਦੌਲਤ ਮਰੇ ਸਾਡੇ 53 ਜਾਨਾਂ ਗਈਆਂ ਕਿਹਨਾਂ ਦੀ ਬਦੌਲਤ ਕੀ ਲੋੜ ਸੀ ਜੇ ਨਾ ਕਾਨੂੰਨ ਬਣਦੇ ਅਸੀਂ ਦਿੱਲੀ ਜਾ ਕੇ ਬਹਿੰਦੇ ਸਾਡੇ ਮੁੰਡੇ ਐਕਸੀਡੈਂਟਾਂ 'ਚ ਮਾਰੇ ਜਾਂਦੇ ਸਾਡੇ ਮੁੰਡੇ ਉੱਥੇ ਠੰਡ ਦੇ ਵਿੱਚ ਸਾਡੇ ਬਜ਼ੁਰਗਾਂ ਨੂੰ ਅਟੈਕ ਹੋਇਆ ਸੜਕਾਂ ਦੇ ਬੈਠੇ ਨੂੰ ਕਿਸ ਕਰਕੇ ਯਾਰ ਅੱਜ ਲੱਖਾਂ ਬੰਦੇ ਘਰਾਂ ਨੂੰ ਛੱਡ ਕੇ ਕੰਮਾਂ ਕਾਰਾਂ ਨੂੰ ਛੱਡ ਕੇ 35-36 ਦਿਨ ਹੋ ਗਏ ਉੱਥੇ ਬੈਠੇ ਆ ਕਿਉਂ ਜੇ ਕਾਨੂੰਨ ਲੈ ਕੇ ਆਉਂਦੇ ਆਹ ਗੁੰਡਾਗਰਦੀ ਦੇ ਤਾਰੂ ਹੋਏ ਵੇ ਨੇ ਇਹ ਜਿਹੜੇ ਡਰਾਮੇ ਕਰਦੇ ਆ ਬਾਦਲ ਦੇ ਕੈਪਟਨ ਕਿਸਾਨਾਂ ਨਾਲ ਹੈ ਪੰਜਾਬ ਨਾਲ ਹੈ ਆਹ ਕਰ ਦਿਆਂਗੇ ਉਹ ਕਰ ਦਿਆਂਗੇ ਤੁਹਾਡੇ ਨਾਲ ਖੜਾਂਗੇ ਤੁਹਾਡੇ ਨਾਲ ਮਰਾਂਗੇ ਦੂਜੇ ਪਾਸੇ ਜੇ ਉਹਨਾਂ ਦੇ ਖਿਲਾਫ਼ ਕੋਈ ਮਾੜਾ ਮੋਟਾ ਟਿੱਪਣੀ ਵੀ ਕਰ ਦਿੰਦਾ ਕੋਈ ਫੇਸਬੁੱਕਾਂ ਦੇ ਉੱਤੇ ਤਾਂ ਉਸੇ ਦੇ ਖਿਲਾਫ਼ ਹੀ ਇਹ ਜਿਹੜਾ ਨਾਲ ਦੀ ਨਾਲ ਇਹ ਕਾਰਵਾਈਆਂ ਕਰਦੇ ਨੇ।